ਆ ਚੋਬਰ ਕਹਿੰਦੇ ਆ 16 ਸਾਲ ਜਿੰਮ ਲਾਈ ਮੁੰਡੇ ਨੇ ਇਧਰ ਸਾਲੇ 17 ਸਾਲਾਂ ਦਾ ਮੈਂ ਆਪ ਮੈਂ ਉਹ ਮਿੱਠੂ ਰਹਿ ਓਏ ਓਏ ਨਾ ਜਾ ਓਏ ਓਏ ਉਹ ਤੇਰੇ ਘਰੇ ਕੀ ਕਵਾਂਗੇ ਓਏ ਨਾ ਜਾ ਓਏ ਮਰ ਗਿਆ ਤਾਂ ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਹੈ ਜੀ ਸਾਰਿਆਂ ਦਾ ਤੇ ਆਪਾਂ ਲੈ ਕੇ ਆ ਗਏ ਆਪਣਾ ਨਵਾਂ ਵਲੌਗ ਤੇ ਅੱਜ ਦਾ ਵਲੌਗ ਜੀ ਆਪਾਂ ਚੱਲੇ ਆ ਨਹਿਰ ਚ ਨਹਾਉਣ ਤੇ ਅੱਗੇ ਦੀ ਸਟਾਰਟਿੰਗ ਕਰੂਗਾ ਆਪਣਾ ਭਰਾ ਆ ਵੇਖੋ ਜੀ ਇੱਕ ਤਾਂ ਆ ਚੋਬਰ ਚੱਲਿਆ ਜੀ ਪੈਂਟ ਪੁੰਟ ਪਾਈ ਖੜਾ ਜਿਵੇਂ ਬੜਾ ਜਿਵੇਂ ਚੱਲਿਆ ਵਿਆਹ ਵਿਊ ਤੇ ਗੁਰੂਆ ਨਹਾਉਣ ਜਾਣਾ ਤੂੰ ਪਾਲਾ ਕੱਛਾ ਕੁੱਛਾ ਹਾਂ ਕੱਛਾ ਥੱਲੇ ਪਾਇਆ ਅੱਛਾ ਫਿਰ ਠੀਕ ਹੈ ਮਰਜ਼ੀ ਆ ਤੇਰੀ ਭਰਾ ਆ ਆਪਣਾ ਭਰਾ ਹੀ ਚੱਲਿਆ ਆਪਾਂ ਤਾਂ ਬਈ ਆ ਸਾਫਾ ਬਣ ਕੇ ਹੀ ਨਹਾਉਣਾ ਕਿਉਂਕਿ ਰੰਗ ਨਾ ਇੱਕ ਦਿਨ ਚ ਹੀ ਕਾਲਾ ਹੋ ਜਾਣਾ ਵੇਖ ਲਿਓ ਜਨਹਿਰ ਬਣਾ ਤੇ ਓਹ ਹੋ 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 ਮਲੋ ਇਹਦੇ ਮਾੜੀ ਮੋਟੀ ਨਹਿਰ ਬੜੀ ਡੂੰਗੀ ਨਹੀਂ ਚੰਗਾ ਆ ਵੇਖੋ ਲੈ ਮਾੜਾ ਕਰਦੇ ਯਾਰ ਬੋਲ ਪਾ ਯਾਰ ਕੁਝ ਕੁਝ ਤਾਂ ਬੋਲਦੇ ਖੁੱਟ ਪੈ ਗਈ ਪਾਣੀ ਬੜਾ ਫੁੱਲ ਕਰੀ ਖੜੇ ਯਾਰ ਝੰਡੇ ਵਾਲੇ ਹੁਣ ਤੁਹਾਨੂੰ ਹੀ ਵਾਰੀ ਵਾਰੀ ਵਿਖਾ ਦਈਏ ਕੌਣ ਕੌਣ ਆਈ ਆਉਂਦੇ ਆ ਜੀ ਧਿਆਨ ਨਾਲ ਇੱਕ ਤਾਂ ਆਹੀ ਮੁੰਡਾ ਆਪਣੇ ਤਾਏ ਦਾ ਮੁੰਡਾ ਲਵਪ੍ਰੀਤ ਸਿੰਘ ਆਏ ਜੀ ਆਪਣਾ ਭਰਾ ਗੁਰਪ੍ਰੀਤ ਸਿੱਧੂ ਡਰ ਲੱਗੀ ਆ ਆਪਣਾ ਬਾਈ ਜੀ ਇਹ ਵੀ ਆਪਣਾ ਭਰਾਵਾਂ ਵਰਗਾ ਹੀ ਆ ਜੀ ਗੁਰਸਿਮਰਨ ਸਿੰਘ ਸੰਧੂ ਆਪਣਾ ਭਰਾ ਹੀ ਭਰਾਵਾਂ ਵਾਂਗੂ ਹੀ ਸਮਝ ਲਓ ਆਏਗਾ ਗੁਰਤੇਜ ਸਿੰਘ ਸਿੱਧੂ ਦੱਸ ਨਹਿਰ ਬਹੁਤ ਡੂੰਗੀ ਆ ਜੀ ਬਹੁਤ ਡੂੰਗੀ ਨਹਿਰ ਆ ਵੇਖੋ ਅੱਜ ਕੀ ਰੁੜ ਰੁੜ ਨਾ ਜਾਇਓ ਧਿਆਨ ਨਾਲ ਥੋੜੀ ਬ੍ਰੇਕ ਲੈਣੇ ਆ ਜੀ ਸਾਫਾ ਨਾ ਬੰਨ ਕਦੇ ਰਿਸਾਹ ਨੀ ਆਉਂਦਾ ਹੁੰਦਾ ਸਹੀ ਗੱਲ ਹੈ ਸਾਫਾ ਨਾ ਬੰਨ ਯਾਰ ਉਹ ਨਹੀਂ ਹੁੰਦਾ ਤੇਰਾ ਰੰਗ ਕਾਲਾ ਕੰਨਾਂ ਚ ਪਾਣੀ ਨਾ ਪੈ ਜਾਏ ਆਪਣੇ ਜਵਾਨ ਲਾਈ ਆਉਂਦੇ ਕੱਪੜੇ ਆ ਵੇਖੋ ਬੋਡੀ ਬਿਲਡਰ ਵੱਡਾ ਮਾੜੇ ਡੋਲਾ ਮਾਰੀ ਯਾਰ ਬਾਈ ਸਾਹਿਬ ਡੋਲਾ ਨੀ ਮਾਰਦਾ ਓ ਲਾ ਲੋ ਯਾਰ ਕੱਪੜੇ ਕੁਪੜੇ ਆ ਚੋਬਰ ਕਹਿੰਦੇ ਆ 16 ਸਾਲ ਜਿੰਮ ਲਾਈ ਮੁੰਡੇ ਨੇ ਇਧਰ ਮੁੰਡਾ ਚੇਚਾ ਜਲਾਲਾਬਾਦ ਤੋਂ ਆਇਆ ਜਲਾਲਾਬਾਦ ਤੋਂ ਜਾਣ ਜੀ ਚੱਲਿਆ ਘਰੇ ਕਹਿੰਦਾ ਮੈਂ ਨਾ ਕੱਛਾ ਕੁੱਛਾ ਪਾਵਾਂ ਫੇਰ ਆ ਕੇ ਨਹਾਉਣਾ ਮੈਂ ਪਰ ਮੈਨੂੰ ਲੱਗਦਾ ਇਹਦੇ ਲੱਛਣ ਹੁਣ ਨਹੀਂ ਆਉਂਦਾ ਵੇਖਿਓ ਨਹਾਉਣ ਮੈਨੂੰ ਇਹਦੇ ਜਿੱਥੋਂ ਤੱਕ ਕਹਿੰਦੇ ਲੱਛਣ ਪਤਾ ਨਾ ਮੈਂ ਲਾਪਰੀ ਦੀ ਚੱਲਿਆ ਕਹਿੰਦਾ ਮੈਨੂੰ ਕੀ ਪਤਾ ਤੂੰ ਭਾਵੇਂ ਨਾ ਆਵੇਂ ਤੇਰਾ ਕੀ ਭਰੋਸਾ ਤਾਂ ਵੀ ਉਹ ਇਹਦੇ ਨਾਲ ਚੱਲਿਆ ਵੀ ਤੈਨੂੰ ਲੈ ਕੇ ਆਉਂਜੀ ਆਉਂਜੀ ਆ ਦੋਵਾਂ ਭਰਾਵਾਂ ਨੇ ਸਲਾਹ ਬਣਾ ਲਈ ਆ ਕਹਿੰਦੇ ਦੋਵੇਂ ਇਕੱਠੇ ਛਾਲ ਮਾਰਦੇ ਆ ਇਕੱਲਾ ਤਾਂ ਕੋਈ ਨਹੀਂ ਮਾਰਨ ਨੂੰ ਛਾਲ ਤਿਆਰ ਸੀ ਕਹਿੰਦਾ ਮੈਨੂੰ ਡਰ ਲੱਗਦਾ ਮੈਨੂੰ ਡਰ ਲੱਗਦਾ ਉਹਨੇ ਤਿਆਰ ਰੱਖ ਲਿਆ ਸਾਫੇ ਜੇ ਕੋਈ ਡੁੱਬ ਗਿਆ ਕੱਢਣਾ ਪੈ ਜੇ ਵਾਹਿਗੁਰੂ ਦਾ ਨਾਂ ਲੈ ਲਓ ਓਏ ਤੇਰੇ ਘਰੇ ਕੀ ਕਵਾਂਗੇ ਓਏ ਨਾ ਜਾ ਬਣੀ ਉਹਦੀ ਪਰਾਂ ਤੈਨੂੰ ਵੀ ਨਾਲ ਲੈ ਕੇ ਜਾਂਦਾ ਜੀ
ਪਾਸੇ ਸੱਚੀ ਮੈਂ ਮਾਰੂ ਆ ਉਹ ਕੂਸੇ ਪਾਸੇ ਜੋ ਓ ਯਾਰ ਪਾਸੇ ਨੂੰ ਕਰ ਉਹ ਤੋਂ ਵਧੀਆ ਯਾਰ ਬਾਈ ਯਾਰ ਪਹਾੜ ਜਿੱਡਾ ਅੱਗੇ ਖੜਾ ਸਾਈਡ ਹੋ ਜਾ ਯਾਰ ਓਏ ਐ ਨਹੀਂ ਕੁਛ ਹੁੰਦਾ ਵੇ ਉਹ ਚੱਲ ਠੀਕ ਆ ਫਿਰ ਨਹਿਰ ਇੰਨੀ ਭਰਿੰਦੀ ਹੁੰਦੀ ਆ ਹਾਂ ਫੁੱਟ ਡੇਢ ਫੁੱਟ ਡੇਢ ਨਹੀਂ ਵੇ ਪਾਸੇ ਹੋ ਜਾ ਫਿਰ ਸੋਨੂੰ ਚੱਲ ਹੁਣ ਜੀ ਮੇਰੇ ਭਰਾ ਨੇ ਡਿਸਾਈਡ ਕਰ ਲਿਆ ਕਹਿੰਦਾ ਮੈਂ ਜਾਣਾ ਤੂੰ ਆਪਣਾ ਮੈਂ ਛਾਲ ਮਾਰਨੀ ਆ ਚੱਲ ਵਾਹਿਗੁਰੂ ਚੱਲ ਫਿਰ ਹਾਏ ਓਲੇ ਆ ਪਾਣੀ ਆ ਕੋਈ ਦੱਸ ਲੈ ਇੰਨਾ ਨਹੀਂ ਇੰਨਾ ਨਹੀਂ ਆ ਓਏ ਤਾਂ ਮੈਂ ਵੀ ਨਾ ਲੂੰਗਾ ਆ ਨਾ ਲੈਗਾ ਮਰਨਾ ਹੀ ਆ ਜਾ ਓਏ ਸੋਨੂੰ ਲੈ ਓਏ ਓਵੇਂ ਖੜੇ ਵੀ ਹੋ ਚੱਕ ਬਾਈ ਜੀ ਦੋ ਜਾਣੇ ਗਏ ਚਲੇ ਨਹਿਰ ਚ ਪਾਣੀ ਬੜਾ ਠੰਡਾ ਹੀ ਓ ਸਵਾਰ ਆਈ ਉਹਦਾ ਓਏ ਮੈਂ ਵੀ ਆਉਣਾ ਓਏ ਮੈਂ ਵੀ ਆਉਣਾ ਆਉਣਾ ਕਿਸੇ ਨੇ ਨਹੀਂ ਬਾਈ ਓ ਯਾਰ ਮੈਂ ਵੀ ਨਹਾਉਣਾ ਤੂੰ ਸਾਡਾ ਨਾਲੇ ਚੱਪਲਾਂ ਸੇੜਦਾ ਉੱਥੇ ਤੁਰਨਾ ਉੱਪਰ ਆ ਵੇਖੋ ਚੋਬਰ ਕਿਵੇਂ ਤੈਰਦਾ ਚਾਹ ਹੀ ਵਾਲਾ ਕਰ ਗਿਆ ਸਵਿਮਿੰਗ ਪੂਲ ਦਾ ਵੇਖੋ ਜੀ ਯਾਰ ਮੇਰਾ ਤਾਂ ਬਹੁਤ ਜੀ ਕਰੀ ਹੋਣਾ ਨਹਾਉਣ ਨੂੰ ਇਹ ਆ ਗਿਆ ਚੋਬਰ ਭਰਾਵਾ ਸੁਨਾਮੀ ਆ ਗਈ ਤੇਰੇ ਡਿੱਗਣ ਨਾਲ ਉਹ ਗੁੰਮ ਗਿਆ ਬਾਈ ਓਏ ਪੂਰੀ ਕੋਸ਼ਿਸ਼ ਕਰਾਂਗੇ ਨਹਾਉਣ ਦੀ ਇਹਨਾਂ ਨੂੰ ਮਨਾ ਲੈਣੇ ਆਪਾਂ ਇਹ ਕਹਿੰਦੇ ਆ ਵੀ ਤੂੰ ਡੁੱਬ ਜਾਏਗਾ ਪਰ ਮੈਂ ਆਖਿਆ ਨਹੀਂ ਉਹ ਮੁੰਡਾ ਕਹਿੰਦਾ ਨਾਰੀਅਲ ਆ ਗਿਆ ਓਏ ਨਾਰੀਅਲ ਨਾ ਚੁੱਕਿਓ ਟੂਣਾ ਹੁੰਦਾ ਜੇ ਟੂਣਾ ਹੁੰਦਾ ਪਰ ਮੈਨੂੰ ਟੂਣੇ ਤੋਂ ਨਹੀਂ ਡਰ ਲੱਗਦਾ ਉਹ ਨਹੀਂ ਵਾਹੇ ਬਾਬੇ ਗੁਰੂ ਗੋਬਿੰਦ ਨੇ ਕਿਹਾ ਸੀ ਜਿਹੜਾ ਰਹਿਣ ਦੋ ਯਾਰ ਮੇਰੀ ਸੁਣਨੀ ਤਾਂ ਨਹੀਂ ਕਿਸੇ ਨੇ ਇਹ ਪੂਰਾ ਚਿੱਲ ਕਰੀ ਆਉਂਦੇ ਆ ਬਾਈ ਜੀ ਐ ਪੂਰਾ ਨਜ਼ਾਰੇ ਲੁੱਟੀ ਆਉਂਦੇ ਆ ਮੇਰਾ ਬੜਾ ਜੀ ਕਰੀ ਆਉਂਦਾ ਨਹਾਉਣ ਨੂੰ ਯਾਰ ਉਹ ਵੇਖੋ ਕਿਵੇਂ ਸਟੋਰੀ ਪਾ ਗਾਣਾ ਬਣਾਵਾਂਗੇ ਕਿਵੇਂ ਯਾਰ ਨਜ਼ਾਰੇ ਲਈ ਆਉਂਦੇ ਆ ਬਣਾ ਦਿੰਦੇ ਯਾਰ ਚੋਬਰਾ ਉੱਤੇ ਮੈਂ ਆਪ ਹੀ ਨਹੀਂ ਆਉਂਦਾ ਪਿਆ ਅਯਾ ਮੁੰਡਾ ਕਹਿੰਦਾ ਮੈਂ ਆਪ ਹੀ ਨਹੀਂ ਆਉਂਦਾ ਪਿਆ ਪਰ ਵਿਚਲੀ ਗੱਲ ਹੋਰ ਆ ਜੀ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਮੁੰਡਾ ਕਾਹਤੋਂ ਨਹੀਂ ਆਉਂਦਾ ਪਿਆ ਉੱਤੇ ਆ ਜਾ ਯਾਰ ਉੱਤੇ ਬਾਈ ਯਾਰ ਐਂ ਤਾਂ ਨਾ ਕਰ ਯਾਰ ਤਿਲਕਣ ਹੋਰ ਪੈਰ ਤਿਲਕੀ ਐਂ ਕਰ ਮੈਂ ਤੈਨੂੰ ਰੋਟੀ ਇੱਥੇ ਹੀ ਭਜਾ ਦਿੰਦਾ ਚੰਗਾ ਭਜਾ ਦਿੰਦਾ ਹੋਰ ਉੱਥੋਂ ਪੌੜੀਆਂ ਤੋਂ ਚੜ ਜੀ ਉਹ ਭਰਾਵਾ ਹਾਂਜੀ ਜੀ ਮੁੰਡੇ ਨੇ ਕੋਸ਼ਿਸ਼ ਕਰ ਕਰਕੇ ਹੁਣ ਸਫਲਤਾ ਹਾਸਿਲ ਕਰ ਲਈ ਆ ਜੀ ਆ ਗਿਆ ਮੁੰਡਾ ਤਿਲਕਣੀ ਬੜੀ ਸੀ ਗੁਰੂਆ ਹਾਂ ਹਾਂ ਸਹੀ ਗੱਲ ਆ ਹੁਣ ਆ ਵੀ ਮੁੰਡਾ ਕਹਿੰਦਾ ਉੱਤੇ ਉਹਨੇ ਨਾਰੀਅਲ ਚੁੱਕ ਲਿਆਂਦੇ ਬਾਈ ਜੀ ਹੁਣ ਅਸੀਂ ਬਾਈ ਜੀ ਪੇਟ ਪੂਜਾ ਕਰਦੇ ਆ ਨਾਰੀਅਲ ਦੀ ਆ ਜਾ ਹੁਣ ਕਿਵੇਂ ਪਰਾਂ ਨੂੰ ਜਾਈ ਹੋਣਾ ਬਸ ਇੰਨਾ ਨਾ ਡੋਲ ਨਾਰੀਅਲ ਹੁਣ ਇੰਨਾ ਜਿਹੜਾ ਕੱਢਿਆ ਸੀ ਉਹ ਹੁਣ ਧੋ ਲਿਆ ਵੇਖੋ ਕਿੱਡਾ ਸੋਹਣਾ ਨਾਰੀਅਲ ਨਿਕਲਿਆ ਬਾਈ ਜੀ ਨਹਿਰ ਚੋਂ ਆਪਣੇ ਬਾਈ ਜੀ ਕਈ ਤਾਂ ਬਹੁਤ ਵਹਿਮ ਭਰਮ ਕਰਦੇ ਆ ਪਰ ਆਪਾਂ ਪਾਣੀ ਵੀ ਆ ਇੱਧਰ ਵੇਖੋ ਜੀ ਕਹਿੰਨੂੰ ਲੱਭਿਆ ਨਾਰੀਅਲ ਇਹਦੇ ਵੇਖੋ ਸੱਟ ਵੀ ਮਰਾ ਲਈ ਇਹਨੇ ਪੈਰ ਤੇ ਉਹ ਨਾ ਸੱਟ ਵਿਖਾ ਕੋਈ ਨੀ ਹੁੰਦਾ ਸੱਚ ਜੋ ਸੱਚ ਆ ਵੀ ਹੁਣ ਚੋਬਰ ਆ ਗਏ ਆ ਇਹਨਾਂ ਦਾ ਬਣ ਗਿਆ ਪਲਾਨ ਆਉਣ ਦਾ ਖਾ ਲੈ ਇਹਨੇ ਤਾਂ ਵੀਰੇ ਚੱਕ ਮਾਰਤਾ ਪਾਣੀ ਤਾਂ ਖਾਲੀ ਇਹਦੀ ਕਿਸਮਤ ਵੀਰੇ ਖੋਟੀ ਨਿਕਲੀ ਖੋਪਾ ਉਸਨੂੰ ਹੀ ਖਾਲੀ ਨਿਕਲਿਆ ਓਏ ਤਾਂ ਜੀ ਹੁਣ ਆਪਾਂ ਦੋ ਤਿੰਨ ਟੁੱਬੀਆਂ ਲਾ ਕੇ ਆ ਗਏ ਹੁਣ ਦੋ ਚਾਰ ਲਾਵਾਂਗੇ ਤੇ ਫਿਰ ਘਰੇ ਜਾਵਾਂਗੇ ਮੈਂ ਵੀ ਇਹਨਾਂ ਨੇ ਮੈਨੂੰ ਵੀ ਪਰਮਿਸ਼ਨ ਦੇਤੀ ਨਹਾਉਣ ਲਈ ਬੜਾ ਸਵਾਦ ਆਉਂਦਾ ਬਾਈ ਯਾਰ ਨਹਿਰ ਤੇ ਇੰਨਾ ਸਵਾਦ ਆਉਂਦਾ ਨਾ ਹਾਂ ਹਾਂ ਦੱਸ ਆ ਵੇਖੋ ਸੁੰਗੜੀ ਛਾਤੀ ਵਾਲਾ ਤੇ ਇੱਕ ਉਹ ਕੱਲਾ ਹੀ ਨਹਿਰ ਤੇ ਵੜਿਆ ਖੜਾ ਉਹਦੀ ਛਾਤੀ ਜਿੱਡਾ ਪਾਟਾ ਨਹੀਂ ਪਾਣੀ ਤਾਂ ਥੋੜਾ ਹੀ ਆ ਇੱਥੋਂ ਤੱਕ ਆਉਂਦਾ ਆ ਕਹਿੰਦੇ ਚੋਬਰ ਦਾ ਛਾਤੀ ਤੱਕ ਹੀ ਆਉਂਦਾ ਪਰ ਥਾਂ ਬੜੀ ਗਰਮ ਆ ਯਾਰ ਹਨਾ ਥਾਂ ਬੜੀ ਗਰਮ ਹਾਂ ਗਰਮ ਹੋਣੀ ਤੂੰ ਪੋਚੇ ਲਾਏ ਤੇ ਬੈਠਾ ਉਹ ਮਿੱਟੀ ਕਿੱਧਰ ਯਾਰ ਫੋਨ ਤੇ ਮੈਂ ਪੈ ਜਾਣੀ ਸੀ ਉਧਰ ਇਹ ਹੈ ਚੱਲ ਫਿਰ ਹੋਰ ਦੋ ਕੁ ਕਲਿੱਪਾਂ ਵਿਖਾਵਾਂਗੇ ਤੇ ਫਿਰ ਜਾਣੇ ਘਰੇ ਡਾਓ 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 ਮਿੱਟੀ ਫਿਰ ਡਾਓ ਫਿਰ ਡਾਓ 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 ਮੈਂ ਵਲੌਗ ਬਣਾਉਣਾ ਫਿਰ ਡਾਓ ਡਾਓ ਨਹਿਰ ਵੱਲ ਨੂੰ ਆਹ ਵੇਖੋ ਲੈ ਲੱਛਣ ਵੇਖੋ ਓਏ ਬਾਪ ਰੋ ਲਾ ਗਿਆ ਬਾਪ ਰੋ ਲਾ ਗਿਆ ਬਾਪ ਰੋ ਲਾ ਇਹਨਾਂ ਨੂੰ ਯਾਰ ਰਹਿਣਾ ਸਹਿਣਾ ਨਹੀਂ ਆਉਂਦਾ ਯਾਰ ਹਾਂ ਇਹਦੇ ਤੇ ਉਹ ਲਾਈਆਂ ਆ ਚੱਕ ਯਾਰ ਚਾਹ ਬਾਲਾ ਕਰ ਗਿਆ ਯਾਰ ਚੋ ਓਏ ਓਏ ਫੋਨ ਤੇ ਪੈਣ ਲੱਗ ਗਈ
ਯਾਰ ਇੰਨਾ ਚਾਹ ਕਰ ਗਿਆ ਯਾਰ ਉਹ ਵੇਖੋ ਉਹ ਤੇਰਾ ਪਲਾ ਓਏ ਚਾਲੇ ਹੋਰ ਹੀ ਬੱਗੇ ਜੇ ਬਣੇ ਹੋਏ ਆ ਓਏ ਉਹ ਚਲੋ ਯਾਰ ਮਾਰੀਏ ਦੋ ਛਾਲਾਂ ਹਾਂ ਮੇਰੀ ਗੱਲ ਉਹਨੂੰ ਵੀਡੀਓ ਬਣਾ ਲੈਂਦੇ ਉਹ ਗਾਣਾ ਆ ਵੇਖੋ ਇਹ ਹੁਣ ਇਹਨਾਂ ਦਾ ਕੀ ਹਾਲ ਹੋਇਆ ਫਿਰਦਾ ਇੰਨਾ ਰੋਇਨਾ ਡਾਇਆ ਕੱਟਾ ਇੱਧਰ ਵੇਖੋ ਕੀ ਬਣੇ ਫਿਰਦੇ ਆ ਚਿੱਟੇ ਜੇ ਬੱਗੇ ਹੋਰ ਸਾਡੀ ਸਾਰਿਆਂ ਦੀ ਇੰਸਟਾ ਤੇ ਪਾਉਣੀ ਕੱਟ ਚੰਗਾ ਚਲੋ ਚਲੋ ਕਰੀ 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 ਕਿਵੇਂ ਐ ਸ਼ਾ ਮਾਰੀ ਨਾ रील बना लगे जी लैन सर इत खिलौना सारे ने चल आज यार ओए चढ़ जो छेती ਤਾਂ ਜੀ ਆਪਾਂ ਹੁਣ ਨਹਾ ਨੂੰ ਕੇ ਹਟ ਗਏ ਆ ਵਾਵਾ ਖੱਪ ਖੁੱਪ ਪਾ ਲਈ ਆ ਇੱਥੇ ਰੇਤੇ ਨਾਲ ਵਾਵਾ ਖੇਡੇ ਹੁਣ ਉਹ ਮੋਟਰ ਤੇ ਨਾ ਗਿਆ ਆ ਉਹ ਰੇਤੇ ਨਾਲ ਵਾਵਾ ਲਿਬੜ ਗਏ ਸੀ ਨਾ ਮੈਂ ਤਾਂ ਨਹੀਂ ਨਹਾਤਾ ਪਤਾ ਨਹੀਂ ਠੰਡ ਜੀ ਲੱਗੀ ਆਉਂਦੀ ਆ ਤੇ ਹੁਣ ਜਾ ਕੇ ਵੇਹਣੇ ਆਪਾਂ ਪਾਣੀ ਲਾਇਆ ਹੋਇਆ ਸੀਗਾ ਜਿਹੜਾ ਉਹ ਵੇਹਣੇ ਵਾਹਣ ਭਰ ਗਿਆ ਕਿ ਨਹੀਂ ਤੇ ਬਸ ਹੁਣ ਘਰੇ ਜਾਂਦੇ ਆ ਕੁਝ ਖਾਣੇ ਪੀਣੇ ਸਾਰੇ ਬਹਿ ਕੇ ਇਕੱਠੇ ਤੇ ਬਸ ਇੱਥੇ ਵਲੌਗ ਐਂਡ ਕਰਦੇ ਹਾਂ ਜੀ ਕਿਵੇਂ ਲੱਗਿਆ ਖੱਪ ਖੁੱਪ ਪਾਈ ਅਸੀਂ ਤੇ ਨਹਾਤੇ ਨਹਿਰ 'ਚ ਪਹਿਲਾਂ ਤਾਂ ਸਾਰੇ ਡਰੀ ਹੁਣ ਵੀ ਪਾਣੀ ਬੜਾ ਪਰ ਨਹੀਂ ਫਿਰ ਜਦੋਂ ਮੈਂ ਵੜਿਆ ਸਾਰਿਆਂ ਨਾਲ ਪਹਿਲਾਂ ਤੇ ਨਹੀਂ ਮੈਂ ਸ਼ਾਇਦ ਵੜਿਆ ਕਿ ਤਾਏ ਦਾ ਮੁੰਡਾ ਤੇ ਵਧੀਆ ਨਹੀਂ ਸਹੀ ਸੀ ਪਾਣੀ ਇੱਥੋਂ ਇੱਥੋਂ ਤੱਕ ਆਉਂਦਾ ਸੀ ਤੇ ਨਹਾ ਨੂ ਕੇ ਨਹਾਟ ਗਏ ਹਾਂ ਥੋੜ੍ਹੇ ਹੀ ਨਹਾਤੇ ਇੰਨਾ ਨਹੀਂ ਨਹਾਤੇ ਇੱਦੋਂ ਪਹਿਲਾਂ ਮੈਂ 3-4 ਹੀ ਨਹਾਤਾ ਹੋਇਆ ਆਹ ਨਹਿਰ 'ਚ ਬਸ ਹੋਰ ਕਿਸੇ ਨਹਿਰ 'ਚ ਨਹੀਂ ਨਹਾਤਾ ਮੈਂ ਸੂਏ ਸਾਏ 'ਚ ਤਾਂ ਨਹਾਤਾ ਹਾਂ ਅਤੇ ਬਸ ਆਹੀ ਸੀ ਵਲੌਗ ਕਿਵੇਂ ਲੱਗਿਆ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਆਪਣੀ ਰੀਲ ਵੀ ਆਊਗੀ ਅਤੇ ਉਹ ਆਈ ਡੀ ਤੁਹਾਨੂੰ ਨਹੀਂ ਪਤਾ ਤਾਂ ਇੱਥੇ ਆਊਗੀ ਆਈ ਡੀ ਆਪਣੀ ਉਹ ਵੇਖ ਲਿਓ ਉਹਦੇ ਰੀਲ ਆਊਗੀ ਆਪਣੀ ਨਹਿਰ ਵਾਲੀ ਵੀ ਅਤੇ ਹੋਰ ਵੀ ਵੱਧ ਆਉਂਦੀ ਉਹ ਵੀ ਜਾ ਕੇ ਵੇਖਿਓ ਅਤੇ ਧੰਨਵਾਦ ਜੀ ਵਲੌਗ ਵੇਖਣ ਲਈ ਨਹੀਂ ਸੇਫ ਲੈਂਡਿੰਗ